स्वागत। मैं हरजिंदर सिंह रंधावा, तुम देख रहे हो पंजाब टेलीविजन और मेरे नाल ने पंजाबी यूनिवर्सिटी पटियाला तो डॉक्टर बलकार सिंह। डॉक्टर साहब जी आए हैं। वाहिगुरु जी वाहेगुरु जी की फतेह। डॉक्टर साहब, जिस खिते ने सानू घड़िया का खालसा मौजूदा स्वरूप की वरेगंढ वो पूर्वली शाम च खड़े हैं और इतों खड़ के मैं दो वड्डे हाकमां नू देखदा जिन्होंने 66 तो हुण तक सब तो वध समा राज कीता बतौर मुख्यमंत्री। पांच जी बारी सरदार प्रकाश सिंह बादल मुख्यमंत्री बने और 9.5 साल दो बारी कैप्टन अमरिंदर सिंह बने। पंजाबी सूबा और जे इहदा मौजूदा स्वरूप जिन्हां परिस्थितियां च होंद चाहुंदा उहदे दो आधार दिसदे आ। एक तां सिख बहुगिणती ते दूजा पंजाबी भाषा दा आधार। इन्हां दोनां मामलों के उत्ते जे दूरों देखना होवे इन्हां दोनां शासकां ने किन्ना काम किया है, फेल होए जां पास होए, सिख एस्पीरेशन दे मामले च जां पंजाबी दी प्रफुल्लता दे मामले च। कैप्टन अमरिंदर सिंह नूं दूजे सैगमेंट लई रख लैने आ, सरदार प्रकाश सिंह बादल नूं मुलांकण च लैके आउने आ कि की जिन्हां भावनावां नूं लैके सूबा बणिया, इन्नी लड़ाई लड़ी गई कि वो पूरियां होईयां। देखो रंधावा साहब, मैं इथों गल अपनी शुरू करना चाहना कि जितों तक प्रकाश सिंह बादल का ये सर्टिफिकेट देने की गल है कि वह फेल होए के पास होए, ये तो कंध ते लिखा होया। इस वेले किसी भी एंगल तो कोई भी गल बंदा जो गल करता है, ईवन अकाली जो गल करते हैं वह भी बादल साहब नूं फेल होया मानते हैं। हालांकि जलों मतलब बंदा ताकत हों उदों तो गल कहनी औखी होंगी है, पर हुण ताकत च है नहीं। तो हुण जो गल करते हैं भावें प्राइवेट लई कहन, पर यह गल मनते हैं कि प्रकाश सिंह बादल जिहड़ा है वो अपने तौर पर सीएम के तौर पर सब तो वध समा रहने के बावजूद पंजाबी सूबे की जिहड़ी मस्टीक है उन्होंने मतलब समझन ते उन्होंने लागू करने च भी फेल होया, ते पंजाबी भाषा नूं लागू करने च फेल होया। होया की है ये, क्यों होया, मैं क्यों कहना चाहना है, ये बात जरूरी है। तो मैं एक एकेडमिशियन के तौर पर सोचता हाँ कि जिहड़ी हैगी है ना प्राप्ति ते संभाल, ये दो गल्लां ने। प्राप्ति वास्ते एक स्ट्रगल करनी पैंदी है ते वह सिख लहू विच है, जे मतलब इस करके जदों सारे हिंदुस्तान के सूबे बन रहे थे ते पंजाबी सूबा नहीं बन रहा सी, ते सिखां ने वह लड़ाई लड़ी जिहदी जिहदी कोई मिसाल नहीं है। पंजाबियों ने वह लड़ाई लड़ी जिहदी कोई मिसाल नहीं है। पंजाबियों ने जेलां भर दित्तियां ते उन्हां नूं मजबूर होके बनाउणा पिया। ये जितों तक प्राप्ति का तल है वो वास्ते सिख स्पिरिट, मैं इस लंबे लहर च नहीं जाना चाहता कि सिख इतिहास क्रिएट कर सकते हैं पर इतिहास को संभाल नहीं सकते। सिख ना ये जरा ये गल इतें भी लागू हो गई, असी पंजाबी सूबे को संभालिया नहीं। अज साडे कोल बड़ा वड्डा खतरा सी, लोग कहिंदे सी सानू सिख सूबा चाहिए। सिख स्टेट की 42 विच गल चली सी, ये जरा भारत के भारत के विधान के अंतर्गत जिहो जिहा सिख मजोरिटी एरिया बन सकता सी बन गया। जिहदा सारी दुनिया नूं पता है कि उत्थे मजोरिटी जिहड़ी है अकालियां दे हाथ विच सी, ते उह अकालियां दी गवर्नमेंट बनाउण वास्ते बंदा लोग मखौल करदे रहे कि इह पंजाबी सूबा इस करके बनाया गया कि अकालियां नूं गड्डे तों ला के जहाज ते चढ़ाउणा है। उह हो गया, उह ते मतलब करता संत फतेह सिंह ने करता, मतलब मास्टर तारा सिंह की कंट्रीब्यूशन उहदे च हैगी है, होर लोगों की कंट्रीब्यूशन हैगी है, उहदे च प्रताप सिंह मतलब प्रकाश सिंह बादल की भी कंट्रीब्यूशन हैगी है। पर सवाल यह है कि वह टीम सी एक जिस टीम में टौड़ा भी शामिल सी, जिहदे टीम में मतलब सियासत दे नाल पंथकता भी शामिल सी, पर जदों ये बन गया तो उन्होंने पंजाबी पंजाब की सुर में संभालना सी, वो किसी ने नहीं किया, वो वास्ते कोई विजन नहीं सी किसी को। प्रकाश सिंह बादल को बिल्कुल विजन नहीं सी। हुण वो विजन जे आप को ना होवे ते तुहाडे कोल होर बहुत सारे साधन हुंदे ने जिन्हां नाल विजन जिहड़ा प्राप्त किया जा सकता है। प्रकाश सिंह बादल ने कदे नहीं किया, क्योंकि जिहड़ी सियासत पंजाब दी जिहड़ी है हौली हौली जदों प्रकाश सिंह बादल दे हत्थ विच आई ते उदों सियासत दा रुख इह हो गया कि सौख्या अमीर किवें होया जा सकदा है, ते जिहड़ा सियासत दे विच रह के अमीर होना है उहनूं मतलब फिर अपना संभालिया किवें जा सकदा है। इह गल ते उहनां ने कर ली वी अपने असासे जिहड़े सियासत करके बणे ने उहनां नूं संभालना किवें, उहनां नूं पता सी संभाले होए ने, उह सुखबीर कोल चले गए ने उहदे पुत्तर कोल, उहदे च कोई प्रॉब्लम नहीं है। हुण उस हालत विच जिहड़ी मतलब संभाल दी गल तुसीं करदे हो, जिहदे जिहदे ढिड विचों तुहाडा सवाल पैदा होए ने, इस संभाल दी ढिड विचों पैदा होए ने, जे असीं इस सिख मजोरिटी एरिए नूं अपने मुताबक नहीं संभाल सकांगे ते नैचुरली ये गल फेल होगी, उह ते किसे दा कसूर नहीं ना।
ਨਹੀਂ ਡਾਕਟਰ ਸਾਹਿਬ, ਦੇਖੋ ਦੇਖੋ ਡਾਕਟਰ ਸਾਹਿਬ, ਸਵਾਲ ਇਹ ਪੈਦਾ ਹੁੰਦਾ ਹੈ ਕਿ ਜਿਸ ਸਟਰਗਲ ਲਈ ਲਹੂ ਲੱਗਿਆ, ਜਿਸ ਸਟਰਗਲ ਲਈ ਸਾਡਾ ਸਰਮਾਇਆ ਲੱਗਿਆ, ਉਹਦੀ ਕਾਮਯਾਬੀ ਤੋਂ ਬਾਅਦ ਉਸ ਭਾਵਨਾ ਨੂੰ ਅੱਗੇ ਵਧਾਇਆ ਜਾ ਸਕਿਆ, ਕਿੰਨੇ ਪ੍ਰਤੀਸ਼ਤ ਵਧਾਇਆ ਜਾ ਸਕਿਆ, ਇਹ ਵੱਡਾ ਸਵਾਲ ਆ। ਸਭ ਤੋਂ ਅਹਿਮ ਸਵਾਲ ਸੀ ਕਿ ਸਿੱਖ ਲੀਡਰਸ਼ਿਪ ਫੈਸਲੇ ਕਰਨ ਜੋਗੀ ਹੋ ਜੇ ਆਪਣੇ ਲੋਕਾਂ ਲਈ, ਇਸ ਖਿੱਤੇ ਦੇ ਵਿੱਚ ਭਾਸ਼ਾਈ ਆਧਾਰਿਤ ਆਧਾਰ ਬਣ ਗਏ, ਉਹਦੇ ਉੱਤੇ ਆਪਣੇ ਫੈਸਲੇ ਆਪ ਕਰਨ ਦੇ ਕਾਬਲ ਹੋਵੇ। ਮੈਂ ਇੱਥੇ ਇਹ ਸਵਾਲ ਖੜਾ ਕਰ ਰਿਹਾ ਕਿ ਲਕਸ਼ਮਣ ਸਿੰਘ ਗਿੱਲ ਬਹੁਤ ਥੋੜੇ ਜਿਹੇ ਪੀਰੀਅਡ ਲਈ ਆਉਂਦੇ, ਉਹਨਾਂ ਦੇ ਨਾਂ ਕਈ ਕੰਮ ਬੋਲਦੇ ਆ। ਜਸਟਿਸ ਗੁਰਨਾਮ ਸਿੰਘ ਦਾ ਜ਼ਿਕਰ ਵੀ ਕੁਝ ਸਤਿਕਾਰ ਨਾਲ ਹੁੰਦਾ, 500 ਸਾਲਾਂ ਉਹਨਾਂ ਨੇ ਗੁਰੂ ਸਾਹਿਬ ਦਾ ਮਨਾਇਆ। ਹੁਣ ਸਵਾਲ ਸਿਰਫ ਇਹ ਹੈ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਔਰ ਕਾਫੀ ਸਮਾਂ ਉਹਨਾਂ ਕੋਲ ਭਾਰੀ ਬਹੁਮਤ ਸੀ, ਉਹਨਾਂ ਦੀ ਬਾਂਹ ਫੜ ਕੇ ਰੋਕਣ ਵਾਲਾ ਵੀ ਕੋਈ ਨਹੀਂ ਸੀ, ਔਰ ਪਿੱਛੋਂ ਸਪਿਰਿਟ ਵੀ ਸੇਮ ਸੀ। ਆਖਿਰ ਜੇ ਉਹ ਨਾਕਾਮਯਾਬ ਹੋਏ ਕਹਿੰਦੇ ਹੋ ਤੁਸੀਂ, ਤਾਂ ਉਹਦਾ ਕਾਰਨ ਕੀ ਰਿਹਾ? ਤੁਹਾਨੂੰ ਨਹੀਂ ਲੱਗਦਾ ਕਿ ਕੋਈ ਵੀ ਆਪਣੇ ਨਾਂ ਨੂੰ ਇਤਿਹਾਸ ਵਿੱਚ ਰੱਖਣਾ ਚਾਹੁੰਦਾ ਜਦੋਂ ਪ੍ਰਾਪਤੀ ਕਰ ਲੈਂਦਾ? ਮੁੱਖ ਮੰਤਰੀ ਬਣਨ ਤੋਂ ਬਾਅਦ ਅਕਸਰ ਇਹ ਵੱਡੇ ਲੋਕ ਜਿਹੜੇ ਪਿੱਛੋਂ ਲਹਿਰਾਂ ਚੋਂ ਆਏ ਨੇ, ਜਿਨ੍ਹਾਂ ਨੇ ਲੜੀਆਂ ਲੜਾਈਆਂ ਔਰ ਜਿਨ੍ਹਾਂ ਨੇ ਦਹਾਕਿਆਂ ਤੱਕ 70 ਸਾਲ ਤੱਕ ਸਿਆਸਤ ਕੀਤੀ ਹੈ, ਉਹਨਾਂ ਦੇ ਮਨ ਮਸਤਕ ਚ ਅਖੀਰ ਚ ਇਹ ਕਿਉਂ ਨਹੀਂ ਆ ਜਾਂਦਾ ਕਿ ਸਾਨੂੰ ਚੰਗੇ ਸ਼ਬਦਾਂ ਚ ਯਾਦ ਕੀਤਾ ਜਾਵੇ, ਜਾਂ ਅਸੀਂ ਆਪਣੇ ਪੁਰਖਿਆਂ ਦੀਆਂ ਲੜਾਈਆਂ ਨੂੰ ਘੱਟੋ ਘੱਟ ਠੀਕ ਦਿਸ਼ਾ ਵਿੱਚ ਅੱਗੇ ਵਧਾ ਸਕੀਏ? ਦੇਖੋ ਜਿਹੜੀ ਇਹਨੂੰ, ਦੇਖੋ ਪੰਜਾਬ ਦੀ ਇੱਕ ਵਿਰਾਸਤ ਹੈ, ਜੇ ਉਹਨੂੰ ਵਿਰਾਸਤ ਦੀ ਸੁਰ ਵਿੱਚ ਨਹੀਂ ਵਧਾਵਾਂਗੇ, ਉਹਦੀ ਵਿਰਾਸਤ ਦੀ ਸੁਰ ਵਿੱਚ ਵਿਜ਼ਨ ਨਹੀਂ ਪੈਦਾ ਕਰਾਂਗੇ, ਉਹਦੀ ਵਿਰਾਸਤ ਦੀ ਸੁਰ ਵਿੱਚ ਪ੍ਰੋਗਰਾਮਿੰਗ ਐਂਡ ਪਲੈਨਿੰਗ ਨਹੀਂ ਕਰਾਂਗੇ, ਤੇ ਫਿਰ ਉਹਦੇ ਨਤੀਜੇ ਜਿਹੜੇ ਨੇ ਹੈਫੈਸਲ ਨਿਕਲਣਗੇ, ਨਿਕਲ ਰਹੇ ਨੇ। ਇੱਕ ਸਾਡੇ ਵਾਈਸ ਚਾਂਸਲਰ ਨੂੰ, ਮਤਲਬ UGC ਦੇ ਚੇਅਰਮੈਨ ਨੇ ਪੁੱਛਿਆ ਵੀ ਕੁੜੀਆਂ ਜਿਹੜੀਆਂ ਨੇ ਉਹ ਅੱਗੇ ਆ ਰਹੀਆਂ ਤੇ ਮੁੰਡਿਆਂ ਨੂੰ ਕੀ ਹੋ ਗਿਆ? ਇਹ ਉਹਨਾਂ ਦੇ 90-85 ਦੇ ਨੇੜੇ ਦੀ ਗੱਲ ਹੈ। ਉਹ ਕਹਿੰਦੇ ਸੀ ਦੇ ਆਰ ਬੀਜ਼ੀ ਐਲਸਵੇਅਰ, ਮੁੰਡੇ ਜਿਹੜੇ ਨੇ ਬੋਇਜ਼ ਆਰ ਬੀਜ਼ੀ ਐਲਸਵੇਅਰ, ਇਹ ਹੁੰਦਾ ਕਸੂਤੇ ਉਲਝੇ ਹੋਏ। ਯਾਨੀ ਜਿਹੜੀ ਸਿੱਖ ਲੀਡਰਸ਼ਿਪ ਪ੍ਰਕਾਸ਼ ਸਿੰਘ ਬਾਦਲ ਦੀ ਅਗਵਾਈ ਵਿੱਚ ਕਸੂਤੇ ਉਲਝ ਗਈ ਸੀ, ਉਹਨੇ ਉਹ ਆਪਣੇ ਪੈਰ ਛੱਡ ਦਿੱਤੇ ਸਨ, ਜਿਹਦੇ ਸਿਰ ਤੇ ਪ੍ਰਾਪਤੀਆਂ ਹੋਈਆਂ ਸਨ, ਜਿਹਨੂੰ ਮੈਂ ਕਹਿੰਦਾ ਵੀ ਉਹ ਸਟਰਗਲ ਕਰ ਸਕਦੇ ਨੇ, ਪ੍ਰਾਪਤੀ ਕਰ ਸਕਦੇ ਨੇ, ਪਰ ਉਹ ਸੰਭਾਲ ਵਾਸਤੇ ਜਿਹੜਾ ਉਹਨੂੰ ਸਮਾਂ ਚਾਹੀਦਾ ਸੀ, ਸੋਝੀ ਚਾਹੀਦੀ ਸੀ, ਜਿਹੜੀ ਮਤਲਬ ਕੋਪਰੇਸ਼ਨ ਚਾਹੀਦੀ ਸੀ, ਜਿਹੜੀ ਲੋਕਾਂ ਦੀ ਟੀਮ ਵਰਕ ਚਾਹੀਦਾ ਸੀ, ਉਹ ਪ੍ਰਕਾਸ਼ ਸਿੰਘ ਬਾਦਲ ਨੇ ਕਦੇ ਪਲਾਨ ਨਹੀਂ ਕੀਤਾ। ਪ੍ਰਕਾਸ਼ ਸਿੰਘ ਬਾਦਲ ਵਨ ਮੈਨ ਮਤਲਬ ਟੀਮ ਦੇ ਤੌਰ ਤੇ ਕੰਮ ਕਰਦੇ ਰਹੇ। ਪ੍ਰਕਾਸ਼ ਸਿੰਘ ਬਾਦਲ ਨੇ ਕਦੇ ਕਿਸੇ ਨੂੰ ਕੌਨਫੀਡੈਂਸ ਨਹੀਂ ਲਿਆ। ਪ੍ਰਕਾਸ਼ ਸਿੰਘ ਬਾਦਲ ਜਿਹੜੇ ਨੇ ਉਹਨਾਂ ਦੇ ਬਾਰੇ 'ਚ ਮਸ਼ਹੂਰ, ਮੈਂ ਅੱਗੇ ਵੀ ਇੱਕ ਵਾਰ ਗੱਲ ਕਹੀ ਸੀ, ਪ੍ਰਕਾਸ਼ ਸਿੰਘ ਬਾਦਲ ਨੇ ਪੰਜਾਬ ਪਿੰਡ ਦੇ ਸਰਪੰਚ ਵਾਂਗੂ ਚਲਾਇਆ। ਹੁਣ ਪਿੰਡ ਦੇ ਸਰਪੰਚ ਵਾਂਗੂ ਪੰਜਾਬ ਚਲਾਓਗੇ ਤੇ ਨਹੀਂ ਚੱਲੇਗਾ ਨਾ। ਪਿੰਡ ਦੇ ਸਰਪੰਚ ਦੀਆਂ ਜਿਹੜੀਆਂ ਸੀਮਾਵਾਂ ਨੇ ਉਹ ਡਿਫਰੈਂਟ ਕਿਸਮ ਦੀਆਂ ਨੇ, ਪੰਜਾਬ ਦੀਆਂ ਡਿਫਰੈਂਟ। ਹੁਣ ਪੰਜਾਬ ਨੇ ਹਿੰਦੁਸਤਾਨ ਦੇ ਪਰਸਪੈਕਟਿਵ 'ਚ ਦੇਖਣਾ। ਪ੍ਰਕਾਸ਼ ਸਿੰਘ ਬਾਦਲ ਕੋਲ ਕੋਈ ਇਹੋ ਜਿਹੀ ਪਲੈਨਿੰਗ ਨਹੀਂ ਹੈ ਜਿਹਦੇ ਤੇ ਉਹ ਕਵੇ ਕਿ ਮੈਂ ਆਹ ਪਲਾਨ ਬਣਾ ਕੇ ਸੈਂਟਰ ਨੂੰ ਭੇਜੀ ਤੇ ਉਹ ਪਲਾਨ ਜਿਹੜੀ ਹੈ ਕਾਮਯਾਬ ਨਹੀਂ ਹੋਈ। ਹਾਲਾਂਕਿ ਅੱਜ ਤੇ ਸਾਰੀਆਂ ਸਟੇਟਸ ਜਿਹੜੀਆਂ ਨੇ ਮਿਊਨਸਪੈਲਿਟੀ ਹੋ ਗਈਆਂ ਨੇ, ਸਾਰੀਆਂ ਸਟੇਟਸ ਨੂੰ ਸ਼ਿਕਾਇਤ ਹੈ ਕਿ ਕੇਂਦਰ ਜਿਹੜਾ ਸਾਨੂੰ ਕਿਸੇ ਰਾਹ ਨਹੀਂ ਨਿਕਲ ਦਿੰਦਾ। ਜਿਹੜੇ ਨਵੇਂ ਮਤਲਬ ਹੋਏ ਨੇ ਡੀਮੋਨੇਟਾਈਜੇਸ਼ਨ ਨੇ, ਜਾਂ ਮਤਲਬ ਜਿਹੜੇ ਟੈਕਸ ਲਾਗੂ ਹੋਏ ਨੇ, ਔਰ ਇਹ ਸਾਰੀਆਂ ਗੱਲਾਂ ਨੇ ਪੰਜਾਬ ਮਤਲਬ ਸਟੇਟਾਂ ਨੂੰ ਖਰਾਬ ਕੀਤਾ। ਪਰ ਅਸੀਂ ਤਾਂ ਖਰਾਬ ਹੋਣ ਤੋਂ ਪਹਿਲਾਂ ਹੀ ਖਰਾਬ ਹੋ ਗਏ ਸੀ। ਤੁਸੀਂ ਜਿਹੜੀ ਗੱਲ ਕੀਤੀ ਹਵਾਲਾ ਦੇ ਰਹੇ ਹੋ, ਮੈਂ ਸਮਝਾ ਕਿ ਦੇਖੋ ਪੰਜਾਬੀ ਭਾਸ਼ਾ ਦੀ ਜਿੱਥੋਂ ਤੱਕ ਗੱਲ ਹੈ, ਪੰਜਾਬੀ ਭਾਸ਼ਾ ਨੂੰ ਪ੍ਰਤਾਪ ਸਿੰਘ ਕੈਰੋਂ ਨੂੰ ਤਾਂ ਯਾਦ ਰਿਹਾ ਕਿ ਪੰਜਾਬੀ ਯੂਨੀਵਰਸਿਟੀ ਬਣਨੀ ਚਾਹੀਦੀ ਹੈ ਪੰਜਾਬੀ ਭਾਸ਼ਾ ਵਾਸਤੇ, ਪਰ ਉਹਨਾਂ ਨੇ ਬਣਾ ਵੀ ਦਿੱਤੀ ਤੇ ਜਦੋਂ ਬਣਾਈ ਉਦੋਂ ਇਹ ਸੋਚਿਆ ਕਿ ਇਹਨੂੰ ਸਭ ਤੋਂ ਲਾਇਕ ਬੰਦਾ ਪੰਜਾਬੀ ਜਾਣ ਵਾਲਾ ਕਿਹੜਾ ਹੋ ਸਕਦਾ? ਭਾਈ ਜੋਧ ਸਿੰਘ ਸੀ, ਉਹਨਾਂ ਨੂੰ ਵਾਈਸ ਚਾਂਸਲਰ ਵੀ ਲਾਤਾ ਔਰ ਉਹਨਾਂ ਨੇ ਕਹਿ ਦਿੱਤਾ ਤੁਸੀਂ ਖੁੱਲ੍ਹ ਕੇ ਕਰੋ। ਤੇ ਯੂਨੀਵਰਸਿਟੀ ਬਹੁਤ ਫਲਰਿਸ਼ ਕੀਤੀ ਹੈ, ਯੂਨੀਵਰਸਿਟੀ ਜਿਹੜੀ ਹੈ ਇਹਦੀਆਂ ਬੜੀਆਂ ਪੋਟੈਂਸ਼ੀਅਲ ਸਨ। ਪਰ ਪ੍ਰਕਾਸ਼ ਸਿੰਘ ਬਾਦਲ ਦੇ ਵੇਲੇ ਜਿਵੇਂ ਉਹਨਾਂ ਨੇ ਯੂਨੀਵਰਸਿਟੀ ਨੂੰ ਟ੍ਰੀਟ ਕੀਤਾ, ਜਾਂ ਮਤਲਬ ਟ੍ਰੀਟ ਕੀਤਾ ਵਰਤਿਆ, ਜਿਵੇਂ ਉਹਨਾਂ ਨੇ ਵਰਤਿਆ, ਉਹਦੇ ਨਾਲ ਉਹ ਇਸ ਵੇਲੇ ਆਉਂਦੇ ਤੱਕ ਹੁਣ ਇਸ ਵੇਲੇ ਤਬਾਹ ਹੋਈ ਵੀ ਉਹ ਯੂਨੀਵਰਸਿਟੀ ਆ, ਉਹ ਫਾਈਨੈਂਸ਼ੀਅਲ ਐਂਗਲ ਤੋਂ ਹੈ। ਨਹੀਂ ਇਹ ਤਾਂ ਦੇਖੋ ਦੇਖੋ ਇਹ ਮੈਂ ਜਿਹੜੀ ਗੱਲ ਮੈਂ ਕਹਿਣਾ ਚਾਹੁੰਦਾ ਉਹ ਹੈ ਕਿ ਪ੍ਰਕਾਸ਼ ਸਿੰਘ ਬਾਦਲ ਨੇ ਇਹਨਾਂ ਗੱਲਾਂ ਦਾ ਮੁੱਢ ਉਸ ਤਰ੍ਹਾਂ ਨਹੀਂ ਬੰਨਿਆ ਜਿਵੇਂ ਸਾਨੂੰ ਪੰਜਾਬ ਵਿੱਚ ਇਹ ਸੋਚਣਾ ਚਾਹੀਦਾ ਸੀ ਕਿ ਅਸੀਂ ਕਿਹੜੇ ਪਾਸੇ ਤੋਂ ਆ ਰਹੀ ਹੈ ਤੇ ਕਿਹੜੇ ਪਾਸੇ ਨੂੰ ਲੈ ਕੇ ਜਾਣਾ। ਡਾਕਟਰ ਸਾਹਿਬ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਬੜੇ ਫਰਾਖ ਦਿਲ ਮੰਨੇ ਗਏ ਆ, ਤੁਸੀਂ ਉਹਨਾਂ ਦੇ ਨੇੜੇ ਵਿਚਰੇ ਹੋ ਤੇ ਉਹਨਾਂ ਦੇ ਨੇੜੇ ਬਹੁਤ ਵਿਚਰਨ ਵਾਲਿਆਂ ਨਾਲ ਮੈਂ ਵੀ ਵਿਚਰਿਆ ਹਾਂ। ਸੋ ਉਹ ਬੜੇ ਫਰਾਖ ਦਿਲ ਨੇ, ਉਹ ਵਾਈਸ ਚਾਂਸਲਰ ਲਾਉਣ ਲੱਗਿਆ ਮਿੰਟ ਕਲਾਉਂਦੇ, ਉਹਨਾਂ ਨੂੰ ਪਤਾ ਹੈ ਕਿ ਆਹ ਬੰਦਾ ਮੈਨੂੰ ਵਾਰਾ ਖਾਂਦਾ, ਇਹਨੂੰ ਲਾ ਦਈਏ, ਜਾਂ ਕਿਸੇ ਮੇਰੇ ਤੁਹਾਡੇ ਵਰਗੇ ਨੇ ਜਿਹਦੀ ਨੇੜਤਾ, ਉਹਨੇ ਕਿਹਾ ਬਾਦਲ ਸਾਹਿਬ ਇਹ ਵਾਈਸ ਚਾਂਸਲਰ ਲਾ ਦੇਣਾ ਚਾਹੀਦਾ, ਅਗਲਿਆਂ ਲਾਤਾ। ਸਵਾਲ ਇਹ ਨਹੀਂ
सवाल हुण इह भी है, लोग कहणगे यार प्रकाश सिंह बादल दे वेले किन्नियां विरासती यादगारां बन गईआं। कोई इह भी कह दूगा कि यूनिवर्सिटियां च भी विस्थार होया, देखो प्राइवेट यूनिवर्सिटियां किन्नियां आ गईआं, किन्ना ढांचा फैल गया। लेकिन साडा सिर्फ कंसर्न इन्ना है, साडा सरोकार इन्ना है कि पंजाब दे विच कोई वसना क्यों नहीं चाहुंदा, ਕਿਹੜੇ ਆਧਾਰ ਸੀਗੇ। ਪੰਜਾਬ ਜਿਹੜਾ ਉਹ ਖੁਸ਼ਹਾਲ ਹੁੰਦਾ ਹੈ, ਤੁਹਾਨੂੰ ਵੱਡੀਆਂ ਕੋਠੀਆਂ, ਵੱਡੀਆਂ ਸੜਕਾਂ, ਵੱਡੀਆਂ ਕਾਰਾਂ, ਸੋ ਤੁਹਾਨੂੰ ਮੌਲ ਦਾ ਰੰਗ ਰੰਗੀਨੀ ਤਾਂ ਨਜ਼ਰ ਆਊਗੀ, ਲੇਕਿਨ ਹਰ ਕੋਈ ਇੱਥੋਂ ਦੌੜ ਕੇ ਕਿਤੇ ਹੋਰ ਵਸਣਾ ਕਿਉਂ ਚਾਹ ਰਿਹਾ। ਇਹਦੀ ਬੁਨਿਆਦ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ 17-18 ਸਾਲਾਂ ਦਾ ਰਾਜ ਵੀ ਪਿਆ, ਇਹਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦਾ 10 ਸਾਲ ਦਾ ਰਾਜ ਵੀ ਪਿਆ, ਲੇਕਿਨ ਅਸੀਂ ਆਧਾਰ ਬਣਾ ਕੇ ਚੱਲ ਰਹੇ ਹਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਰਾਜ ਨੂੰ, ਕੈਪਟਨ ਅਮਰਿੰਦਰ ਸਿੰਘ ਨੂੰ ਦੂਜੇ ਸੈਗਮੈਂਟ 'ਚ ਲਿਆਉਂਦੇ ਹਾਂ। ਸਰਦਾਰ ਸਾਹਿਬ ਮੈਨੂੰ ਹੁਣ ਇਹ ਜ਼ਰੂਰ ਸਮਝਾਓ ਕਿ ਆਖਰ ਕਾਮਯਾਬੀ ਕਿਸ ਪੱਧਰ ਤੇ ਹੋਈ, ਜੇ ਕੋ ਹੋਈ ਆ ਤਾਂ ਫੇਲੀਅਰ ਤੇ ਸਾਨੂੰ ਦਿਸ ਹੀ ਰਿਹਾ ਕਿ ਸਾਡੀ ਸਾਰੀਆਂ ਸੰਸਥਾਵਾਂ ਮਰ ਗਈਆਂ। ਇਸ ਵੇਲੇ ਪ੍ਰਾਈਵੇਟ ਸੰਸਥਾਵਾਂ ਜਿੰਨੀਆਂ ਬੁਰੀ ਹਾਲਤ 'ਚ ਹੈ, ਇਸ ਵੇਲੇ ਬੱਚਾ ਨਹੀਂ ਮਿਲ ਰਿਹਾ। ਮੈਨੂੰ ਬੜੀ ਹੈਰਾਨੀ ਹੋਈ, ਜਿਹੜਾ ਬਾਬਾ ਫਰੀਦ ਯੂਨੀਵਰਸਿਟੀ ਆ ਉਹ ਨਰਸਿੰਗ ਦਾ ਟੈਸਟ BSc ਦਾ 2 ਵਾਰੀ ਲੈਂਦੀ ਆ ਔਰ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸੀਟਾਂ ਨੇ, ਤੇ ਪਹਿਲੀ ਵਾਰੀ 400 ਪਾਸ ਹੁੰਦੇ, ਉਹਨਾਂ ਚੋਂ 300 ਬੱਚੇ ਜਿਹੜੇ ਉਹ ਜੁਆਇਨ ਕਰਦੇ ਆ, ਤੇ ਦੂਜੀ ਵਾਰੀ ਕਾਲਜਸ ਦੀ ਰਿਕੁਐਸਟ ਉੱਤੇ ਬਾਬਾ ਫਰੀਦ ਯੂਨੀਵਰਸਿਟੀ ਜਦੋਂ ਟੈਸਟ ਲੈਂਦੀ ਆ ਤੇ ਉਹਦੇ ਵਿੱਚ ਵੀ 100-200 ਬੱਚਾ ਨਿਕਲ ਕੇ ਆਉਂਦਾ। ਰਿਆਇਤ ਦੇ ਕੇ ਵੀ ਸਾਡੇ ਬੱਚੇ, ਸਾਡੀ ਕਰੀਮ, ਸਾਡੇ ਜਿਹੜੇ ਅੱਛੇ ਲੋਕ ਆ, ਉਹ ਤਾਂ ਸਾਰੇ ਇੱਥੋਂ ਚਲੇ ਗਏ ਜਾਂ ਜਾ ਰਹੇ ਨੇ, ਤਾਂ ਫਿਰ ਅਸੀਂ ਕਾਮਯਾਬੀ ਕਿਹੜੀ ਦਾ ਢੰਡੋਰਾ ਪੁੱਟੀਏ? ਅਸੀਂ ਕਿੰਨਾ ਨੂੰ ਕਹੀਏ ਕਿ ਅਸੀਂ ਬੜੇ ਚੰਗੇ ਆ? ਹੁਣ ਦੇਖੋ, ਜਦੋਂ ਅਸੀਂ ਕੁੱਲ ਮਿਲਾ ਕੇ ਗੱਲ ਕਰਦੇ ਹਾਂ ਤੇ ਕੁੱਲ ਮਿਲਾ ਕੇ ਨਤੀਜਾ ਠੀਕ ਨਹੀਂ ਨਿਕਲਦਾ। ਉਹਦੇ 'ਚ ਇੱਕ ਗੱਲ ਤੁਸੀਂ ਬੜੀ ਖੂਬਸੂਰਤ ਕਹੀ ਕਿ ਉਹਨਾਂ ਨੇ ਯਾਦਗਾਰਾਂ ਬਣਾਈਆਂ, ਪ੍ਰਕਾਸ਼ ਸਿੰਘ ਬਾਦਲ ਵੇਲੇ ਬਣੀਆਂ। ਹੁਣ ਮੈਂ ਉਸ ਗੱਲ ਦਾ ਚਸ਼ਮਦੀਦ ਗਵਾਹ ਹਾਂ ਨਾਲ। ਇਹ ਜਦੋਂ ਵਾਈਸ ਚਾਂਸਲਰ ਸਨ ਜਸਪਾਲ ਸਿੰਘ ਜੀ, ਡਾਕਟਰ ਜਸਪਾਲ ਸਿੰਘ ਵਾਈਸ ਚਾਂਸਲਰ ਸਨ, ਉਸ ਵੇਲੇ ਜਗਤਾਰ ਸਿੰਘ ਗਰੇਵਾਲ ਤੇ ਪ੍ਰਿਥੀਪਾਲ ਸਿੰਘ ਕਪੂਰ ਤੇ ਮਤਲਬ ਇਹ ਜਿਹੜੇ ਨੇ ਇਹ ਸਾਰੇ, ਡਾਕਟਰ ਕਿਰਪਾਲ ਸਿੰਘ, ਇਹ ਸਾਰੇ ਇਸ ਗੱਲ ਤੇ ਇਹ ਸਲਾਹਕਾਰ ਸਨ ਵਾਈਸ ਚਾਂਸਲਰ ਦੇ। ਵਾਈਸ ਚਾਂਸਲਰ ਦੀ ਇਹਨਾਂ ਨੇ ਉਹਨੇ ਗੱਲ ਮੰਨ ਲਈ ਵੀ ਇਸ ਤਰ੍ਹਾਂ ਮਤਲਬ ਆਹ ਗੱਲ ਕੀਤੀ ਜਾ ਸਕਦੀ। ਉਹਦੇ ਵਾਸਤੇ ਮਤਲਬ ਗੁਜਰਾਤ ਵੀ ਗਏ, ਉੱਥੇ ਵੀ ਮਿਲੇ, ਉਹ ਵੀ ਅੱਡ ਐਕਸਪੀਰੀਅੰਸ ਹੈ ਤੇ ਪਰ ਉਹ ਬਣ ਗਈਆਂ, ਇਹ ਉਹ ਬਣ ਗਈਆਂ। ਜੇ ਉਹਨਾਂ ਨੂੰ ਪੁੱਛੋ, ਮੈਨੂੰ ਤੇ ਹੈਰਾਨਗੀ ਇਹ ਹੈ ਕਿ ਬਾਦਲ ਸਾਹਿਬ ਨੂੰ ਜੇ ਕੋਈ ਕਿਤਾਬ ਦਿੰਦਾ ਸੀ ਉਹ ਕਹਿੰਦਾ ਮੈਂ ਤਾਂ ਪੜ੍ਹਨੀ ਨਹੀਂ, ਤੁਸੀਂ ਕਿਸੇ ਹੋਰ ਨੂੰ ਦੇ ਦੇ ਪੜ੍ਹਨ ਵਾਲੇ ਨੂੰ। ਮੈਨੂੰ ਇਹ ਪਤਾ ਹੈ ਕਿ ਬਾਦਲ ਸਾਹਿਬ ਦੇ ਵਿਜ਼ਨ ਵਿੱਚ ਕੁਛ ਨਹੀਂ ਹੈਗਾ, ਸਿਰਫ ਇਹ ਸੀ ਕਿ ਉਹ ਸਿੰਘਾਸਨ ਤੇ ਬੈਠੇ ਹੋਏ ਨੇ ਤੇ ਸਿੰਘਾਸਨ ਤੇ ਬੈਠੇ ਹੋਏ ਮਤਲਬ ਉਹ ਆਪਣਾ ਜਿਹੜਾ ਝੰਡਾ ਬੁਲੰਦ ਕਿਵੇਂ ਰੱਖਣਾ ਹੈ। ਉਹਦੇ ਵਿੱਚ ਉਹਨਾਂ ਨੇ ਕੀਤਾ ਵੀ ਬਹੁਤ ਕੁਛ ਜਿਹੜਾ ਕੀਤਾ। ਹੁਣ ਮਤਲਬ ਮੈਂ ਇਹ ਕਹਿੰਦਾ ਵੀ ਮੈਂ ਅੱਜ ਉਹ ਗੱਲਾਂ ਸਾਰੀਆਂ ਰਿਪੀਟ ਨਹੀਂ ਕਰਨਾ ਚਾਹੁੰਦਾ ਵੀ ਜਿਹੜੀਆਂ ਫੇਲ ਹੋਈਆਂ, ਪਰ ਮੈਂ ਇੱਕ ਗੱਲ ਕਹਿੰਦਾ ਕਿ ਬਾਦਲ ਸਾਹਿਬ ਨੇ ਆਪਣੇ ਇੱਕ ਮਤਲਬ ਜਿਹੜਾ CM ਨੂੰ ਵਿਜ਼ਨ ਚਾਹੀਦਾ, ਜਿਹੜਾ ਲਛਮਣ ਸਿੰਘ ਗੁੱਲ ਕੋਲ ਸੀਗਾ, ਜਿਹੜਾ ਇੰਟਲੈਕਟ ਗੁਰਨਾਮ ਸਿੰਘ ਕੋਲ ਸੀਗਾ, ਜਿਹੜਾ ਇੰਟਲੈਕਟ ਐਂਡ ਡਰਾਈਵਿੰਗ ਇੰਟਲੈਕਟ ਜਿਹੜਾ ਉਹ ਮਤਲਬ ਉਹਦੇ ਕੋਲ ਸੀਗਾ, ਪ੍ਰਤਾਪ ਸਿੰਘ ਕਹਿਰੋਂ ਕੋਲ ਜੀ, ਉਹ ਪ੍ਰਕਾਸ਼ ਸਿੰਘ ਬਾਦਲ 'ਚ ਹੈ ਨਹੀਂ। ਹੁਣ ਮਤਲਬ ਯਾਰ ਇਹ ਗੱਲ ਕਹਿਣਾ, ਹੁਣ ਮੈਂ ਉਹਨੂੰ 70 ਸਾਲ ਦੇ ਇਸ ਉਮਰ 'ਚ ਜਾ ਕੇ 92 ਸਾਲ ਦੇ ਬੰਦੇ ਨੂੰ ਇਹ ਤਾਂ ਨਹੀਂ ਕਹਿ ਸਕਦਾ 95 ਸਾਲ ਦੇ ਨੂੰ ਵੀ ਉਹ ਸੁੱਤਾ ਹੋਇਆ ਬੰਦਾ ਹੈ, ਪਰ ਪੰਜਾਬ ਉਹਨੇ ਸੁੱਤੇ ਹੋਏ ਬੰਦੇ ਵਾਂਗ ਚਲਾਇਆ। ਆਪਣੇ ਆਪ ਵਿੱਚ ਇੱਕ ਬੰਦਾ ਹੀ ਸੀ ਜਿਹੜਾ ਮੈਟਰ ਕਰਦਾ ਸੀ, ਨਾ ਕੋਈ ਉਹਦੇ ਬਿਨਾਂ ਟਿਕਟ ਲੈ ਸਕਦਾ ਸੀ, ਨਾ ਕੋਈ ਉਹਦੇ ਬਿਨਾਂ ਜਿੱਤ ਸਕਦਾ ਸੀ। ਉਹਦੀ ਸਰਦਾਰੀ ਇਸ ਤਰ੍ਹਾਂ ਸਾਬਤ ਹੋ ਗਈ ਕਿ ਉਹਨਾਂ ਨੇ ਮਤਲਬ ਉਹ ਤੋਂ ਬਿਨਾਂ ਕੋਈ ਬੰਦਾ ਨਹੀਂ। ਜਦੋਂ ਵਨ ਮੈਨ ਪਾਰਟੀ ਜਿਹੜਾ ਪਾਰਟੀ ਬਣ ਜਾਂਦਾ ਬੰਦਾ, ਉਦੋਂ ਪਾਰਟੀ ਦੇ ਪੱਲੇ ਵੀ ਕੱਖ ਨਹੀਂ ਚੜਦਾ। ਜਿਹੜਾ ਪ੍ਰਕਾਸ਼ ਸਿੰਘ ਦੀ ਸਰਦਾਰੀ ਰਹੀ ਵਨ ਮੈਨ ਦੀ, ਉਹਦਾ ਅੱਜ ਖਮਿਆਜ਼ਾ ਸੁਖਬੀਰ ਦੀ ਅਗਵਾਈ ਵਿੱਚ ਭੁਗਤਿਆ ਜਾ ਰਿਹਾ ਹੈ। ਅੱਜ ਜਿਹੜੀ ਮਤਲਬ ਜਿਹੜੀ ਹੁਣ ਇਹ ਗੱਲ ਜਿਹੜੀ ਹੈ ਨਾ ਪੰਜਾਬ, ਅਸੀਂ ਜਦੋਂ ਲੋਕ ਪੁੱਛਣਗੇ ਪੰਜਾਬੀ ਸੂਬਾ ਬਣਾ ਤਾਂ ਲਿਆ, ਪੰਜਾਬੀ ਸੂਬੇ ਨਾਲ ਬਣਾ ਕੇ ਅਸੀਂ ਉਹਦੇ ਵਿੱਚੋਂ ਕੱਢਣਾ ਕੀ ਸੀਗਾ? ਉਹਦੇ ਵਿੱਚੋਂ ਅਸੀਂ ਭਾਸ਼ਾ ਨੂੰ ਸਟਰੋਂਗ ਕਰਨਾ ਸੀ ਨਾ, ਤੇ ਸਾਡੇ ਕੋਲ ਭਾਸ਼ਾ ਦੀ ਪਾਲਿਸੀ ਨਹੀਂ ਕੋਈ। ਸਾਡੀ ਜਿਹੜੀਆਂ ਐਜੂਕੇਸ਼ਨ ਦੇ ਵਿੱਚ ਦੇਖੋ, ਐਜੂਕੇਸ਼ਨ ਤੇ ਹੈਲਥ ਇਹ ਹੀ ਡਿਵੈਲਪਮੈਂਟ ਹੁੰਦੀ ਹੈ, ਤੇ ਨਾਲ ਹੁੰਦੀ ਹੈ ਭਾਸ਼ਾ। ਮਾਂ ਬੋਲੀ ਤੇ ਕਹਿ ਲੈਂਦੇ ਨੇ, ਪਰ ਮਾਂ ਬੋਲੀ ਨੂੰ ਮਾਂ ਬੋਲੀ ਵਾਂਗੂ ਲੈਣਾ ਵੀ ਤਾਂ ਆਉਣਾ ਚਾਹੀਦਾ ਨਾ। ਮਾਂ ਬੋਲੀ ਸਿਰਫ ਬੋਲ ਦੇਣ ਦਾ ਦੌਰਾਨ ਸੀ ਨਾ। ਮੇਰੇ ਪਿਤਾ ਜੀ ਉਹ ਮਤਲਬ ਚੰਗੀ ਭਲੀ ਪੰਜਾਬੀ ਬੋਲਦੇ ਸਨ, ਪਰ ਬੋਲੀ ਭਾਸ਼ਾ ਕੀ ਹੁੰਦੀ ਹੈ ਇਹ ਨਹੀਂ ਜਾਣਦੇ ਸਨ। ਬੋਲੀ ਬੋਲਣ ਨੂੰ ਮਤਲਬ ਸਾਰਾ ਕੁਛ ਹੁੰਦਾ ਨਹੀਂ। ਉਹ ਸਕੀਮਾਂ ਜਿਹੜੀਆਂ ਬਣਨੀਆਂ ਸੀਆਂ, ਜਿਹੜੀਆਂ ਯੂਨੀਵਰਸਿਟੀਆਂ ਨੇ ਕੰਮ ਕਰਨੇ ਸੀ, ਉਹਨਾਂ ਨੂੰ ਇਹ ਆਗਿਆ ਨਹੀਂ ਦਿੱਤੀ ਗਈ। ਉੱਥੇ ਪੋਲੀਟੀਕਲੀ ਚੇਅਰਸ ਬਣਾਈਆਂ ਗਈਆਂ ਤੇ ਉਹਨਾਂ ਨੂੰ ਫੇਲ ਹੋਣ ਦੀ ਆਗਿਆ ਦਿੱਤੀ ਗਈ। ਮੈਂ ਇਹ ਮਤਲਬ ਐਕਡੈਮਿਸ਼ਨ ਦੇ ਤੌਰ ਤੇ ਮਹਿਸੂਸ ਕਰਦਾ ਕਿ ਜਿਹੜੀ ਇੱਕ ਲੌਬੀ ਹੁੰਦੀ ਹੈ, ਦੇਖੋ ਇੱਕ ਗੱਲ ਬੜੀ ਕਲੀਅਰ ਹੈ,
ਕਿ ਹਰ ਜਿਹੜੀ ਹੈਗੀ ਹੈ ਪੋਲੀਟੀਕਲ ਪਾਰਟੀ ਉਹਦੇ ਕੋਲ ਲੋਬੀਇਸਟ ਨੇ ਜਿਹੜੇ ਉਹਦੀ ਪਲੈਨਿੰਗ ਕਰਦੇ ਨੇ, ਜਿਹਨਾਂ ਨੂੰ ਦੱਸਦੇ ਨੇ, ਜਿਹਦੇ ਕੋਲ ਜਿੰਨੇ ਚੰਗੇ ਨੇ ਉਹਨੇ ਉਹ ਕਾਮਯਾਬ ਹੈ। ਇੱਕ ਇਕੱਲੀ ਅਕਾਲੀ ਪਾਰਟੀ ਹੈ ਜਿਹਦੀ ਕੋਈ ਲੋਬੀ ਨਹੀਂ ਹੈ, ਸਿਰਫ ਉਹਦੇ ਨਾਲ ਲੱਗਣ ਵਾਲੇ ਉਹਦੇ ਧੜੇਬਾਜ਼ ਨੇ। ਹੁਣ ਮਤਲਬ ਧੜੇਬਾਜ਼ੀ ਦੇ ਬਾਰੇ 'ਚ ਜਿਹੜਾ ਹੈ ਇਹ ਤੇ ਸਾਨੂੰ ਗੁਰਬਾਣੀ ਦੇ ਹਵਾਲੇ ਨਾਲ ਮੈਂ ਕਹਿਣਾ ਨਹੀਂ ਚਾਹੁੰਦਾ, ਧੜੇਬਾਜ਼ੀ ਕੋਈ ਵੱਡੀ ਗੱਲ ਨਹੀਂ ਹੁੰਦੀ, ਇਹ ਤੇ ਹਰ ਇੱਕ ਬੰਦਾ ਹੀ ਕਰ ਸਕਦਾ। ਜਿਹੜੀ ਸੁਜਗਤਾ ਹੈ ਉਹਦੇ ਵਿੱਚ ਇਹ ਇਹ ਹੋਣੀ ਚਾਹੀਦੀ ਹੈ ਕਿ ਤੁਸੀਂ ਧੜੇ ਵਿੱਚ ਹੋਏ ਬਿਨਾਂ ਸਾਰਿਆਂ ਨੂੰ ਨਾਲ ਲੈ ਕੇ ਤੁਰੇ ਫਿਰੋ। ਹੁਣ ਤੇ ਨਾਰੇ ਰਹਿ ਗਏ ਨੇ, ਸਭ ਦਾ ਵਿਕਾਸ ਨਾਰਾ ਹੈ, ਸਭ ਦਾ ਵਿਕਾਸ ਕਿੱਥੇ ਹੈ, ਬੰਦਿਆਂ ਦੇ ਵਿਕਾਸ ਹੋ ਰਹੇ ਨੇ। ਮੈਂ ਇਹ ਕਹਿਣਾ ਕਿ ਸਾਰੀ ਟਨਿਓਰ ਜਿਹੜੀ ਹੈ ਬਾਦਲ ਸਾਹਿਬ ਦੀ, ਜਿਹੜੀ 5 ਵਾਲਾ ਚੀਫ ਮਿਨਿਸਟਰ ਬਣਨ ਦੀ ਟਨਿਓਰ ਹੈ, ਉਹਦੇ ਵਿੱਚ ਇਹ ਵੇਖੋ ਨਾ ਵੀ ਕਿਹਨੂੰ ਕਿੰਨਾ ਫਾਇਦਾ ਹੋਇਆ, ਬਾਦਲ ਸਾਹਿਬ ਦੀ ਜਾਇਦਾਦ ਕਿੰਨੀ ਮਲਟੀਪਲਾਈ ਹੋਈ ਤੇ ਆਮ ਬੰਦੇ ਨੂੰ ਮਤਲਬ ਕਿੰਨੇ ਕਿੰਨੇ ਪਰਸੈਂਟ ਵੱਧ ਮਿਲਿਆ, ਆਮ ਬੰਦਾ ਤਾਂ ਥੱਲੇ ਗਿਆ। ਖੁਦਕੁਸ਼ੀਆਂ ਦਾ ਆਗਾਜ਼ ਜਿਹੜੇ ਅੱਜ ਅਸੀਂ ਕਿਸਾਨ ਮੂਵਮੈਂਟ 'ਚ ਫਸੇ ਹੋਏ ਹਾਂ ਉਹ ਜਿਹੜਾ ਬਾਦਲ ਸਾਹਿਬ ਤੋਂ ਹੋ ਰਿਹਾ। ਇਹ ਸਾਰੇ ਅਡਾਨੀ ਹੁਣੀ ਜਿਹੜੇ ਨੇ ਉਹ ਬਾਦਲ ਸਾਹਿਬ ਹੀ ਲੈ ਕੇ ਆ ਰਹੇ ਸਨ, ਉਹਨਾਂ ਦੇ ਮਤਲਬ ਅੱਜ ਫੋਟੋਆਂ ਜਿਹੜੀਆਂ ਆ ਰਹੀਆਂ ਨੇ ਉਸ ਮਤਲਬ ਇਹ ਸੁਖਬੀਰ ਹੋਣੀ ਤੇ ਬਾਦਲ ਹੋਣੀ ਉਹਦੀ ਅੰਨੀ ਪੱਥਰ ਰੱਖ ਰਹੇ ਨੇ, ਉਹਨੂੰ ਸੰਭਾਲ ਰਹੇ ਨੇ। ਮੈਂ ਇਹ ਨਾਲ ਗੱਲ ਕਹਿਣਾ ਇਹ ਚਾਹੁੰਦਾ ਕਿ ਬਾਦਲ ਸਾਹਿਬ ਜੀਵ ਸਦਕੇ ਬਣੇ ਵੀ, ਉਹ ਜਿੱਤੇ ਸਨ, ਉਹਨਾਂ ਦਾ ਹੱਕ ਬਣਦਾ ਸੀ, ਉਹਨਾਂ ਨੇ ਉਹ ਚਲਾਇਆ ਵੀ, ਚੱਲਦੇ ਵੀ ਰਹੇ, ਲੋਕਾਂ ਨੂੰ ਫਾਇਦਾ ਵੀ ਹੋਣਾ ਸੀ, ਸਰਕਾਰ ਚੱਲਦੀ ਦਾ। ਪਰ ਪੰਜਾਬੀ ਸੂਬੇ ਨੂੰ ਐਜ਼ ਪੰਜਾਬੀ ਸੂਬਾ ਡਿਵੈਲਪ ਕਰਨ ਵਾਸਤੇ ਕੋਈ ਫਾਇਦਾ ਨਹੀਂ ਹੋਇਆ, ਉਹ ਮਗਰ ਹਟਿਆ ਹੈ ਜੀ। ਇਹ ਪ੍ਰੋਫੈਸਰ ਸਾਹਿਬ ਭਾਸ਼ਾ ਦੇ ਤੌਰ ਤੇ ਕੋਈ ਫਾਇਦਾ ਨਹੀਂ ਹੋਇਆ, ਮਗਰ ਹਟੀ ਹੈ। ਡਾਕਟਰ ਸਾਹਿਬ ਸਵਾਲ ਬਹੁਤ ਤਿੱਖਾ ਹੈ, ਲੋਕ ਅਕਸਰ ਕਰ ਦਿੰਦੇ ਆ ਕਿ ਇਹ ਗੱਲਾਂ ਤਾਂ ਤੁਸੀਂ ਗਣਾਉਂਦੇ ਹੋ, ਇਹ ਸਭ ਨੂੰ ਪਤਾ ਕਿ ਇਹ ਨਹੀਂ ਹੋਇਆ, ਇਹ ਨਹੀਂ ਹੋਇਆ, ਇਹ ਨਹੀਂ ਹੋਇਆ। ਹੁਣ ਸਵਾਲ ਇਹ ਸੀਗਾ ਕਿ ਸੂਬਾ ਹੋਂਦ 'ਚ ਆ ਗਿਆ ਔਰ ਉਹਦੀ ਹੋਂਦ ਹਸਤੀ ਦੇ ਵਿੱਚ ਇੱਥੋਂ ਦੇ ਜਿਹੜੇ ਇੱਥੋਂ ਦੀ ਮੇਨ ਸਟ੍ਰੀਮ ਦੇ ਮੇਨ ਧਾਰਾ ਦੇ ਆਗੂ ਸੀ ਉਹਨਾਂ ਨੂੰ ਰਾਜ ਕਰਨ ਦਾ ਹੱਕ ਹਕੂਕ ਮਿਲ ਗਿਆ ਤੇ ਉਹ ਰਾਜ ਕਰਨ ਲੱਗ ਗਏ। ਸਵਾਲ ਸਭ ਤੋਂ ਵੱਡਾ ਇਹ ਸੀਗਾ ਕਿ ਕੀ ਅਸੀਂ ਸਾਡੀ ਜਿਹੜੀ ਵਿਰਾਸਤ ਸੀ ਉਹਦੇ ਨਾਲ ਜੁੜੇ ਕਿ ਨਹੀਂ ਜੁੜੇ, ਉਹਨੂੰ ਜੋੜਨ ਦਾ ਤਰੀਕਾ ਸਾਡੇ ਕੋਲ ਕੀ ਸੀਗਾ, ਅਸੀਂ ਉਹਦੀ ਭਾਵਨਾ ਦੇ ਅਨੁਕੂਲ ਹੀ ਆਪਣਾ ਰਾਜ ਭਾਗ ਬਣਾ ਸਕੇ ਜਾਂ ਚਲਾ ਸਕੇ। ਹੁਣ ਸਵਾਲ ਤਾਂ ਸਭ ਤੋਂ ਵੱਡਾ ਇਹ ਵੀ ਆ ਕਿ ਜੇ ਅੱਜ ਕੁਝ ਨਵੇਂ ਤਰ੍ਹਾਂ ਦੇ ਵਰਤਾਰੇ ਨੇ ਤਾਂ ਇਹ ਓਵਰਨਾਈਟ ਤਾਂ ਹੋਏ ਨਹੀਂ, ਇਹ ਲਗਭਗ 40 ਸਾਲਾਂ ਦੇ ਵਿੱਚ ਵਾਪਰੇ ਆ ਔਰ ਇਹਨਾਂ 40 ਸਾਲਾਂ 50 ਸਾਲਾਂ ਦੇ ਵਿੱਚ ਜੋ ਵਾਪਰੇ ਆ ਇਹਦੇ ਲਈ ਜ਼ਿੰਮੇਵਾਰ ਤਾਂ ਉਹਨਾਂ ਨੂੰ ਠਹਿਰਾਵਾਂਗੇ ਜਿਹੜੇ ਰਾਜ ਕਰਦੇ ਸੀ। ਹੁਣ ਅਹਿਮ ਸਵਾਲ ਆ ਕਿ ਇਹਦੇ ਵਿੱਚ ਹੀ ਨਕਸਲਾਈਟ ਮੂਵਮੈਂਟ ਦੀ ਗੱਲ ਕਰ ਲਓ ਤੇ ਇਹਦੇ ਵਿੱਚ ਹੀ ਨਿਰੰਕਾਰੀ ਕਾਂਡ ਦੀ ਤੇ ਇਹਦੇ ਵਿੱਚ ਹੀ 84 ਵਾਪਰਦਾ ਹੈ ਤੇ ਉਸ ਤੋਂ ਬਾਅਦ ਸਾਰੇ ਜਿੰਨੇ ਘਟਨਾਕ੍ਰਮ ਨੇ ਜਿਨ੍ਹਾਂ ਨੇ ਸਾਡਾ ਪਿੰਡ ਆ ਪੱਛਿਆ ਉਹ ਵਾਪਰਿਆ। ਅਸੀਂ ਸਮੇਂ ਸਮੇਂ ਤੇ ਉਹਨਾਂ ਨੂੰ ਬਤੌਰ ਲੀਡਰ ਐਡਰੈਸ ਨਾ ਕਰ ਸਕੇ ਤੇ ਕੌਮ ਨੇ ਬਹੁਤ ਵਾਰੀ ਮਾਰ ਵੀ ਖਾਧੀ ਆ। ਹਾਂ ਲੜਨਾ ਤਾਂ ਲੜੇ ਆ ਤੇ ਲੜ ਕੇ ਜਿੰਨੀ ਮਾਰ ਖਾਧੀ ਜੇ ਖਲੋਤੇ ਸਾਬਤ ਕਦਮੀ ਰਹਿੰਦੇ ਤਾਂ ਅਸੀਂ ਅੱਗੇ ਨਾਲੋਂ ਤਗੜੇ ਹੁੰਦੇ। ਮੈਂ ਇਹ ਪੁੱਛਣਾ ਚਾਹੁੰਦਾ ਤੁਹਾਨੂੰ ਕਿ ਇੱਕ ਯੂਨੀਵਰਸਿਟੀ ਦੇ ਪ੍ਰੋਫੈਸਰ ਜਿਹੜੇ ਸਿੱਖਇਜ਼ਮ ਨੂੰ ਦੇ ਸਟੂਡੈਂਟ ਵੀ ਆ ਤੇ ਪ੍ਰੋਫੈਸਰ ਵੀ ਆ ਤੇ ਜਿਨ੍ਹਾਂ ਨੇ ਬਹੁਤ ਹੀ ਵੱਡੀ ਲੀਡਰਸ਼ਿਪ ਦੇ ਨਾਲ ਭੈੜਚਾਲ ਵੀ ਕੀਤੀ, ਤੁਸੀਂ ਟੌੜਾ ਸਾਹਿਬ ਤੋਂ ਲੈ ਕੇ ਸਾਰਿਆਂ ਨਾਲ ਵਿਚ ਰਹੇ ਹੋ, ਕੈਪਟਨ ਅਮਰਿੰਦਰ ਸਿੰਘ ਤੱਕ, ਬਾਦਲ ਸਾਹਿਬ ਤੱਕ, ਮੈਨੂੰ ਇਹ ਸਮਝਾਓ ਕਿ ਕੀ ਹੋਣਾ ਸੀ ਜਿਹੜਾ ਨਹੀਂ ਹੋਇਆ। ਮੈਂ ਸਿੱਧਾ ਸਿੱਧਾ ਆਉਣਾ ਚਾਹੁੰਦਾ ਕਿ ਕੀ ਹੋਣਾ ਸੀ ਤਾਂ ਕਿ ਅੱਜ ਪ੍ਰਵਾਸ ਨਾ ਹੁੰਦਾ, ਬਾਹਰੋਂ ਲੋਕ ਆਉਂਦੇ। ਤੁਸੀਂ ਅੰਬਾਨੀ ਅਡਾਨੀ ਜਾਂ ਕਿਸੇ ਵੀ ਕਾਰਪੋਰੇਟ ਦੀ ਗੱਲ ਕਰਦੇ ਹੋ, ਮੈਂ ਕਹਿੰਦਾ ਜਿੱਥੇ ਹਰੀਆਂ ਚਰਾਂਦਾ ਹੋਣਗੀਆਂ ਲੋਕਾਂ ਚੁਗਣ ਆਉਣਾ, ਜਿੱਥੇ ਮੰਡੀ ਮੋਕਲੀ ਹੋਊਗੀ ਉੱਥੇ ਵਪਾਰੀ ਨੇ ਆਉਣਾ, ਆਉਣ ਜੀ ਸਦਕੇ ਆਉਣ। ਪਰ ਸਾਡੇ ਆਪਣੇ ਜੀ ਜਿਹੜੇ ਆ ਜਿਹੜੇ ਇੱਧਰ ਨੂੰ ਮੂੰਹ ਨਹੀਂ ਕਰਦੇ, ਮੈਨੂੰ ਇਹ ਦੱਸਿਓ ਕਿ ਕੀ ਹੋਣਾ ਸੀ ਜਿਹੜਾ ਨਹੀਂ ਹੋਇਆ ਤੇ ਜਿਹਦੇ ਕਾਰਨ ਅੱਜ ਅਸੀਂ ਬਲਦੀ ਦੇ ਬੁੱਥੇ ਆ ਤੇ ਆਹ ਦਿਨ ਵੇਖ ਰਹੇ। ਦੇਖੋ ਲਾਲਾ ਸਾਹਿਬ, ਸਿੰਪਲ ਜੀ ਗੱਲ ਹੈ ਕਿ ਇੱਕ ਤੇ ਇਹ ਹੈ ਵੀ ਜਦੋਂ ਇੰਡੀਵਿਜੁਅਲ ਡੋਮੀਨੇਟ ਕਰਦਾ ਹੈ, ਬਾਦਲ ਸਾਹਿਬ ਬਾਰੇ ਮੇਰੀ ਓਪੀਨੀਅਨ ਇਹ ਹੈ ਕਿ ਬਾਦਲ ਸਾਹਿਬ ਇਹ ਸਮਝਦੇ ਨੇ ਵੀ ਜਿਹੜੀ ਗੱਲ ਉਹਨਾਂ ਨੂੰ ਸਮਝ ਨਹੀਂ ਆਉਂਦੀ ਉਹ ਗੱਲ ਹੈ ਹੀ ਨਹੀਂ। ਇਹ ਬਹੁਤ ਵੱਡਾ ਦੋਸ਼ ਹੈ, ਗੱਲਾਂ ਸਾਰੀਆਂ ਸਮਝ ਨਹੀਂ ਆਉਂਦੀਆਂ। ਹੁਣ ਵਰਤ ਕਰੋ ਉਹਨਾਂ ਦੇ ਪੰਥਕਤਾ ਵਿੱਚ ਉਹਨਾਂ ਨੂੰ ਉਹਦੀ ਇੰਨੀ ਪਕੜ ਵੀ ਨਹੀਂ ਹੈ, ਸਮਝ ਵੀ ਨਹੀਂ ਹੈ ਤੇ ਉਹਨਾਂ ਨਾਲ ਨਿਭ ਵੀ ਨਹੀਂ ਸਕਦੇ। ਉਹ ਟੌੜਾ ਸਾਹਿਬ ਨਿਭਾਈ ਜਾ ਰਹੇ ਸਨ, ਪਰ ਟੌੜਾ ਸਾਹਿਬ ਨੂੰ ਜਿਵੇਂ ਉਹਨਾਂ ਨੇ ਫੇਲ ਕੀਤਾ ਤੇ ਟੌੜਾ ਸਾਹਿਬ ਨੂੰ ਜਿਵੇਂ ਉਹਨਾਂ ਨੂੰ ਬੇਸ ਕੀਤਾ, ਉਹ ਤੇ ਮੈਂ ਮਤਲਬ ਉਹਦੀ ਤੇ ਮਿਸਾਲ ਕੋਈ ਹੋਰ ਮਿਲਦੀ ਨਹੀਂ। ਮਤਲਬ ਉਹ ਜਿਵੇਂ ਉਹ ਮਹਿਸੂਸ ਕਰਦੇ ਨੇ ਅਸੀਂ ਉਹਨਾਂ ਦੇ ਨਾਲ ਸੀਗੇ ਤੇ ਅਸੀਂ ਉਹਨਾਂ ਨੂੰ ਮਤਲਬ ਜ਼ਖਮੀ ਹੋਏ ਨੂੰ ਮਤਲਬ ਉਹਨਾਂ ਦੀ ਪੇਨ ਨੂੰ ਮਹਿਸੂਸ ਕੀਤਾ, ਉਹਨਾਂ ਦੇ ਚਿਹਰੇ ਤੋਂ ਮਹਿਸੂਸ ਕੀਤਾ, ਉਹਨਾਂ ਦੀ ਭਾਸ਼ਾ ਤੋਂ ਮਹਿਸੂਸ ਕੀਤਾ ਤੇ ਉਹਨਾਂ ਦੇ ਐਕਸਪ੍ਰੈਸ਼ਨ ਤੋਂ ਵੀ ਮਹਿਸੂਸ ਕੀਤਾ। ਹੁਣ ਇਹ ਪ੍ਰਕਾਸ਼ ਸਿੰਘ ਬਾਦਲ ਦਾ ਇਹ ਹੈ ਕਿ ਪ੍ਰਕਾਸ਼ ਸਿੰਘ ਬਾਦਲ ਨੇ ਆਪਣੀ ਮੋਨੋਪੋਲੀ ਕੀਤੀ,
इजारेदारी की थी। यह जगीरदारी एटीट्यूड है, यह डेमोक्रेटिक एटीट्यूड नहीं है। प्रकाश सिंह बादल ने संस्थावां फेल जिन्हां कीतियां उन्होंने श्रोमणी कमेटी भी आऊगी जिहड़ियां फेल कीतियां उस ते अकाल तख्त भी आऊगा, पर प्रकाश सिंह बादल ने जिहड़ा सफल कीता की है उसे चुटालिया का खानदान हो सकता है, उसे देवी लाल हो सकता है, मतलब जिन्हें जिन्होंने फायदे हुए कोई होर मेरे वर्गा कोई वाइस चांसलर लग गया वो हो सकता है, पर इन्होंने गल नहीं होती। मैं ये समझना यह चाहना हाँ तो मतलब गल कंकलूड इस तरह करना चाहना इस गल कि बादल साहब ने बनाया घट तो विगाड़िया ज्यादा, क्योंकि बनाने वेले वो समझते सन कि उ गल बननी चाहिए है जिदे हिस्सेदार ने, उल सामने आनी चाहिए है जिसे उन्होंने फायदा हो रहा है। देखो जो मतलब बंदा बादल साहब वर्गी पोजिशन चाहता है तो वह किसी का बाप नहीं रहा, वो पबलिक मैन हो जाता है। पॉलिटिशियन डेमोक्रेसी पबलिक मैन होता है, पबलिक मैन बादल साहब कदे नहीं बने, उन्होंने पबलिक मैन होने की कदे कोशिश ही नहीं की। उन्होंने मतलब जेड़ा मतलब जिम्मेवारी नाल एक सीएम के तौर पर एक विजन जेड़ा है आम बंदे तक लैके जाना सी, जिस एहसास नाल जोड़ना सी उस एहसास नूं तो उन्होंने आप ही महसूस किया नहीं होना, तो जोड़ना तो किसी को जुड़िया भी नहीं। मैं समझदा कि ईवन अज इस सिख मजोरिटी एरिए मैं कहना मतलब बरगाड़ी वाली गल नहीं करता, मैं कहना कितने दो बंदे रल के तुर रहे हैं। बादल साहब ने यह हालत कर दी कि मतलब हालांकि मतलब अजकल नैशनल लैवल से भी यही हो रहा है कि कितने दो बंदे कट्ठे ना हो जाए ता कि जो बंदा पावर से उन्होंने हरा ना दे। बादल साहब ने पक्का करके रखा कि दूजिया कट्ठे होने नहीं देना, कदे कट्ठे रल के सोच नहीं देना, तो उन्होंने अपनी मर्जी की। हूँ मर्जी कर दे, मर्जी करनी चाहिए, पर मर्जी का नतीजा जोड़ा ना वो तो अपनी जी मानसिकता वो मुताबिक निकलूगा ना। उन्हों का विजन तो उन्हों का माइंडसैट ये दो गल् जो जे इन ध्यान न पढ़ा तो मतलब इन ध्यान वेखा ध्यान कोखा तो असी यह नतीजा सहज ना कर सका कि बादल साहब तो इस खिते की जी बेहतरी एक्सपैक्टेड ही नहीं सी जी, तो उन्होंने यो ही किया। तो हूँ इस वे जी जिते बैठे ने वो कोई गल अपनी गिना नहीं सकते, जो हम मतलब सामने आ नहीं सकते। उन्होंने उ संस्थावान जिन्हों संस्थावान ने तलिया हथ दिते, जिन्होंने सिर पर पग रखी, जिन्होंने उन्होंने मान बख्शिया, वो उ अकाल तख्त जितों उन्होंने मोर्चे ला के जिते उन्होंने सारे का उन्होंने एक बार बिल्कुल सफाया कर दिता। अज कितें कितें है, अज सिख संस्थावान जड़िया ने ओपरेटिव ही नहीं हैं। देखो उन्होंने जे सिख संस्थावान ऑपरेटिव नहीं हैं तो उसकी जिम्मेवारी प्रकाश सिंह बादल से पहला जाती है तो फिर अकाली दल से इन जनरल आती है। मैं अजे भी समझ आए हैं कि जो कोई भी प्रकाश सिंह बादल की सुर में अगे तुरेगा वह पंजाब की कोई बेहतरी नहीं कर सकेगा। बिल्कुल बिल्कुल जी प्रोफेसर साहब बहुत मेहरबानी। वो किसी की गल सी ना कहिंदे जी जेकर पंजाब दे विच इस वेले किसी तख्त साहब का जत्थेदार लाउणा होवे तां तुहानूं बंदा नहीं थिउंदा लभदा नहीं, तुहानूं उस म्यार दे लोक नहीं मिल रहे। जे किसी यूनिवर्सिटी का बहुत बेहतरीन वाइस चांसलर लाउणा है तुहानूं उस पद्धर दे व्यक्ति नहीं मिल रहे। जेकर तुसीं किधरे पीपीएससी का चेयरमैन लाउणा है तुहाडे लई संकट खड़ा हो गया, वड्डियां संस्थावां नूं लीड करन वाले लोकां दी कमी पैदा हो गई है, जिहड़े खलो के दावा कर सकन उह पॉलिटिशियन नहीं बचे इस वेले, जिहड़े सी वी उह दिन कटी करदे पए आ। सरदार प्रकाश सिंह बादल ते इह दोष आयद हुंदा है कि उन्होंने सब तो वध समां राज कीता, उस राज दौरान जिहड़ा विकास होना सी शख्सियतां दा संस्थावां दा उह रुकिया है, जिहड़ा रुजगार जां बाकी इंटलैक्ट सी उहदे ते काम होना सी उह नहीं होया, लेकिन जो वापरिया उह वापरिया चंगा नहीं। अजे भी जे अज दे दिन च तुसीं ध्यान नाल नहीं चला के देखोगे तां सब तो वड्डा संकट पंजाब दे विच लीडरशिप दा है। जदों भी भीड़ पई, जदों परेशानी आई, उदों निठ के लड़न ते खड़न वाले नहीं रहे। और सब तो वड्डी गल हुंदी है कि हवा दे वेग नाल तां अज भी सारे वगदे आ। अज कहिंदे जी 300 यूनिट माफ, अज रहतां ते रातां दी जिहड़ी राजनीति उहदे पिछे सारे पै गए। कोई खलो के क्यों नहीं कहिंदा कि यार 3 लाख करोड़ के करजे थले पंजाब का बशर बशर डुबिया पिया, ए हुण राहत नहीं चाहिए ना दे सकते हैं, हुण तो कॉन्ट्रीब्यूट करो।
क्यों नहीं संस्थावां एक बार खड़िया कर लेंगे, क्यों नहीं तुसी एक बार अपनी वोट नूं पासे रख के जरूरत वाले फैसले कर दे, क्यों नहीं तुसी जदों वक् वक् मौकियां ते सेंटर नाल हिकड़ा के खलोण की गल आई तां कि 84 ना वापरदा, क्यों नहीं तुसी 370 दे मामले च खलोते जदों पहली बार संघी ढांचे दे उत्ते हथ चक्या गया सी, तुसी जाके क्यों ना प्रधानमंत्री नाल गल कीती, तुसी वक् वक् मौकियां ते निजी फायदियां लई छोटियां वजीरियां लई जांदे रहे, तुहानूं मौका ब मौका भावें उह गल पंजाब यूनिवर्सिटी की होवे ते जां जलियांवाले बाग की होवे ते जां फिर किसानी कानूनां की होवे, किसी भी मामले दे विच नेट के हुब के लड़ना याद क्यों ना रहा, ये सारियां चीजां सी ना मैं कर सकदा ना प्रोफेसर बलकार सिंह कर सकते हैं, जिहदी गल सुनी जांदी सी उहने कीती ना, असीं बकवास करदे रह गए। सवाल ते इन्ना क्या कि मरना सब ने आ, इत्थे जाना सब ने आ, लेकिन कौन किड्डी वड्डी हस्ती हो के किड्डे वड्डे काम करके गया, इन्हां दी गिणती होणी आ। अज पूर्वली शाम है पंजाबी सूबे दे वरेगंढ दी और ये तकलीफ नाल खड़े हां कि लहू बीटवीं लड़ाई लड़नी पैगी, सारे सूबे भाषा आधार तो उदां मिल गए प्यार नाल मुहब्बत नाल, पंजाब बारी लड़ना पिया, लेकिन लड़के लईयां प्राप्तियां भी असीं निस्सल करतियां, निस तो नाबूद करतियां। दूजे सैगमेंट दे विच उन्हां सारे लीडरशिप तो भी जिक्र करांगे जिन्हां कोल मौका सी लेकिन उन्हां मौका खुंझाया। कैप्टन अमरिंदर सिंह उसे फहरिस्त विच आउंदे आ, वह कांग्रेस ही नहीं गए, वह सिख लीडर वजो विचरे आ, उन्हां नूं सिख होण दी प्रवानगी मिली आ, उन्हां ने अस्तीफे दे के अपना अक्स घड़िया जिहदा कांग्रेस नूं बेनीफिट होया, सरकार बनी आ, लेकिन वह भी असफल दिसदे आ इस फहरिस्त विच, उहदे ते वी गल करांगे। प्रोफेसर साहब बहुत मेहरबानी।